ਲਓ ਜੀ ਮਿੱਤਰੋ, ਰਾਤ ਪਿਆ ਸਾਡੇ ਮੀਂਹ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨਹੀਂ ਕਹਿ ਸਕਦੇ, ਬਹੁਤ ਜ਼ਿਆਦਾ ਹੁੰਦਾ ਤਾਂ ਫਿਰ ਤਾਂ ਮੰਨ ਲਓ ਪਾਣੀ ਖਲੋਤਾ ਹੋਣਾ ਸੀ। ਇਹ ਨਾੜ ਸਿੱਲਾ ਜਿਹਾ ਕਰ ਗਿਆ ਅਤੇ ਹੁਣ ਫਿਰ ਉੱਤੋਂ ਤਿਆਰ ਏ ਅਤੇ ਆਪਾਂ ਵਹਿੰਦੇ ਹਾਂ ਟਰੈਕਟਰ 'ਤੇ, ਕਿੰਨੇ ਕੁ ਚੱਕਰ ਤੋੜਨ ਦਿਆ। ਵੈਸੇ ਗਿੱਲਾ ਹੋ ਗਿਆ ਜ਼ਿਆਦਾ, ਲਾਂਘਾ ਖੋਲਿਆ ਵੀ ਹੈ ਵੇ ਅਤੇ ਵਿੱਚ ਕਬਾੜ ਕਬੂੜ ਵੀ ਆਇਆ ਸੀ। ਇੱਕ ਹੋਰ ਤੁਹਾਨੂੰ ਗੱਲ ਦੱਸਦੇ ਹਾਂ, ਆਪਾਂ ਕੱਲ੍ਹ ਨੂੰ ਲੈਣਾ ਟਰੈਕਟਰ ਲੈਣ ਆਪਣੇ ਵਾਲਾ, ਅਤੇ ਕੱਲ੍ਹ ਨੂੰ ਆਪਣੇ ਵਾਲਾ ਟਰੈਕਟਰ ਆ ਜਾਏਗਾ। ਆਹ ਟਰੈਕਟਰ ਬੜਾ ਵਧੀਆ ਚੱਲਣ ਦਿਆ ਹੈ ਆਪਣੇ ਇੱਥੇ, ਬੰਦ ਹੋ ਗਿਆ। ਆਏ ਕਹਿੰਦੇ ਬੁੱਲਾ ਟਿੱਕੀ ਲਾਇਆ ਸੀ, ਫਰਕ ਏ ਆ ਗਿੱਲਾ ਪਿਆ। ਉਹ ਵੇਖ ਟਰੈਕਟਰ ਇਹਨੂੰ ਸੈੱਟ ਕਰਾਂਗੇ ਨਾ, ਨਹੀਂ ਕਰਨਾ ਚਲੋ ਨਾ ਕਰਵਾਓ, ਨਾ ਕਰਵਾਓ, ਨਾ ਕਰਵਾਓ, ਜਾਓ ਫਟਾਫਟ ਭਾਜੋ ਝਰੋਲੀ। ਆ ਵੇਖ ਇਹਦੀ ਸਫਾਈ ਜ਼ਿਆਦਾ ਸੀ ਉਹਦੇ ਨਾਲੋਂ, ਆ ਥੱਲੇ ਵਾਲੀ ਨਾ ਇਹਦੀ ਸਫਾਈ ਜ਼ਿਆਦਾ ਉਹਦੇ ਨਾਲੋਂ, ਉਹਦੀ ਇੰਨੀ ਸਫਾਈ ਕੋਈ ਚੌਕ ਹੋ ਗਿਆ, ਰੀਪਰ ਰੀਪਰ ਚੌਕ ਹੋ ਗਿਆ। ਰਿਵਰਸ ਵੀਡੀਓ ਦਾ ਫਾਇਦਾ ਬੜਾ ਨਾ,
जाम हो गया, टापा खोल दे तला। वहां मी नहीं पड़िया है, रहन दे। वीडियो बन रही है, गिला है ज्यादा चाचा, लांगा गिला है, वो भी गिला, वो इतना ज्यादा गिला। ना ना ढक्कन एवं ही रहन दो, हवा ला के चक्कर जी कटर जिमें जिमें हफ्ता चलेगा ना हफ्ते च सही रहा हूँ वाली लाइन चौखा होगा ट्रैक्टर क्यों सारा सारा रुग भर के चलना नहीं ये तो भैं वह तो टुरदा क्यों नहीं पिया वो वेख टुरदा कि ना कु पिया नाल दी नाल क्लच दब लैंदा
ਗਿੱਲਾ ਤੇ ਬੜਾ ਹੈ। ਇਹ ਗਾਲ ਗੂਲ ਕੱਢ ਦਿੰਦਾ ਯਾਰ, ਵੀਡੀਓ ਖਰਾਬ ਕਰ ਦਿੰਦਾ। ਬੋਲਣ ਫਾਲਣ ਵਾਲਾ ਟੈਂਡਰ ਤੇਰੇ ਕੋਲ ਹੀ ਹੈ ਬਈ? ਮੀਂਹ ਤੇ ਫਿਰ ਆਉਣ ਵਾਲਾ ਮੇਰੇ ਹਿਸਾਬ ਨਾਲ, ਹੈ ਨਾ? ਉਹ ਸਹੀ ਚੱਲਣ ਦੇ ਟਰੈਕਟਰ, ਉਹਨਾਂ ਦਾ ਨਾੜ ਵੀ ਕੋਈ ਭੁੱਲਿਆ ਹੈ ਬਈ, ਉਹਦਾ ਨਾੜ ਫੁੱਲਿਆ ਕੋਈ, ਉਹ ਸਹੀ ਚੱਲਣ ਦਿਆ। ਨਹੀਂ ਫੁੱਲਣਾ ਤੇ ਤੈਨੂੰ ਤਾਂ ਪੈਣਾ ਸੀ, ਇੱਥੇ ਤੇ ਟੁੱਟਣਾ ਵੀ ਕੋਈ ਸੀ ਤੇਰਾ। ਨਹੀਂ ਨਹੀਂ ਰੀਪਰ ਦਾ ਨਹੀਂ ਚੱਕਰ ਆਇਆ, ਤੇਰਾ ਨਾੜ ਜ਼ਿਆਦਾ ਹੈ। ਮਡੂਸੀ ਕੋਣੀ ਮਡੂਸੀ